बिस्मिल्लाहिर्रहमानिर्रहीम। अस्सलामुअलैकुम दोस्तों, ज़िमींदारा बहुत प्रॉफिटेबल एक बिजनेस है और अगर ज़िमींदारा नूं कारोबार समझाया जाए जेते कारोबार बिजनेस समझ के इनू किया जाए तो बहुत बेहतरीन प्रॉफिटेबल है। दोस्तों हर चीज सोच समझ के करो तो उच्च मुनाफा ही मुनाफा, जे बे देख के दूसरे हल करो फिर कोई फायदा नहीं उच्च हुंदा। जो उन्हें समझ दो तो समझ चीज आ जाए तो फिर हो कामयाब। इस तरह साडा ज़िमींदारा वा जिन्हां दोस्तों की समझ आ गया ना वो इस वेले बड़े ठीक ठाक काम कर रहा है। जिन्हें चीज समझ नहीं आती और देख के भी कम नहीं काम कर सकते उन्हों का कोई एड्डा फायदा नहीं। जमीना ही बेच पेंदे आ, वो ठेके भी देंदे आ, बस वो बड़ा मसला रहिंदा। दोस्तों हुण ते जिहड़ा ज़िमींदारा बड़ा आसान हो गया, जदीद दौर आ, कंप्यूटर का दौर आ और बड़ा प्रॉफिटेबल काम आ, ते ये नई नवी टकनीकां आउंदियां, नवी नवी टेक्नोलॉजियां आउंदियां ते उहदे नाल बहुत सारा किसान फायदा उठा रहा है। दोस्तों साडा जिहड़ा मुल्क है एक ज़रई मुल्क, इहदे विच सानूं समझ नहीं हैगी कुछ चीज़ां दी, समझ नहीं, असीं देखो देखी बस उह कर लिया। जिहड़ियां साडियां ऐसियां फसलां वा जिन्हां नूं असीं नज़रअंदाज़ करदे हां, चलो जी छट्टा देता मारू जमीन च बिजली कोई हो गई ना हो ना हो, जड़िया सरे परिस्त सब तो हो गई दाला, दाला नूं असी ज़्यादातर साढ़े लिए पखर रेतली इलाके ही होंगे, जबकि ये हर जगह हो सकती है। मूंगफली है, मूंगफली इस वेले बाजार च जाके देखो की भाव आ, तो साड़ी मूंगफली सुकी बिच दाना ही सुका पिया वो मूंगफली नहीं। दोस्तों जमीन उ जिस जमीन के आलू होंगे, जमीन उ जिद कमाद हों, जमीन उ जिद मूंजी होंगी, जमीन उ जिद नरमा हों। क्या असी मूंगफली नहीं बीज सकते? अगर बीजते हैं तो उन्हें लापरवाही ना बीजते हैं। देखते मेरा चकवाल का इलाका जरा, गुजर खान का इलाका जरा, ये सारा मूंगफली का इलाका लिया पखर मूंगफली का इलाका, मगर तवज्जो उन्होंने बीजते नहीं। इन अगर बैडा दे बीजो, दो फुट का बैड हो, जड़ी भी फसल तुसी लाउंदे, जड़ी भी फसल उस फसल नूं सोका नहीं होना चाहिदा, उहदे विच पानी नहीं खड़ा होना चाहिदा, पानी ऐसा ऐसा लगे उहदे विच नमी रहे। अगला जदों खुश्क हो गया जमीन ते उदों तेड़ा मार लग पवे फिर पानी लग जाए, पानी दी नमी रख, पानी नमी दा तद रखदा हुंदा, जमीन तद नमी रखती है जो वो जमीन नरम हो। नरम करने का तरीका यह आ कि तुम वैसट डी कंपोजर इस्तेमाल करो। वैसट डी कंपोजर ना जमीन नरम होंगी है, वो ना जमीन च गडोए पैदा होंगे, जमीन जो गडोए पैदा होंगे जमीन नरम होंगी है। ये कुदरती निज़ाम आ, ये बंदे का बनाया निज़ाम नहीं है, ये कुदरती निज़ाम आ, ये अल्लाह ताला ने
ਇਹ ਇੱਕ ਮਖਲੂਕ ਪੈਦਾ ਕੀਤੀ ਆ ਜਿਹੜੇ ਗਡੋਏ ਆ ਜਿਹਨਾਂ ਨੂੰ ਕੇਚੂਏ ਕਹਿੰਦੇ ਆ ਇਹ ਅੱਲਾ ਨੇ ਮਖਲੂਕ ਪੈਦਾ ਕੀਤੀ ਆ ਜਿਹੜੀ ਸਾਡੇ ਕਿਸਾਨ ਨੂੰ ਇਹ ਫਾਇਦਾ ਦਿੰਦੀ ਆ ਮਗਰ ਸਾਡੇ ਕਿਸਾਨ ਇਹਨੂੰ ਸਮਝਦੇ ਨੇ ਸਾਡੇ ਕਿਸਾਨ ਇਹਨੂੰ ਜਾਣਦੇ ਨੇ ਜੇ ਅਗਰ ਸਾਡੇ ਕਿਸਾਨ ਇਹਨੂੰ ਜਾਣਨ ਤਾਂ ਇਹ ਕਦੇ ਵੀ ਨਾ ਮਰੇ ਇਹ ਕਦੇ ਵੀ ਨਾ ਜਾਇਆ ਹੋਵੇ ਕਿਉਂਕਿ ਸਾਡੇ ਕਿਸਾਨ ਖਾਦ ਨੂੰ ਜਾਣਦੇ ਬਸ ਖਾਦ ਤੋਂ ਸਵਾਰ ਹੋਰ ਕੁਛ ਨਹੀਂ ਹੈਗਾ ਦੋਸਤੋ ਇਹੀ ਤਰੀਕੇਕਾਰ ਜਿਹੜੇ ਆ ਸਾਨੂੰ ਲੈ ਕੇ ਬਹਿ ਗਏ ਸਾਡੀ ਜ਼ਰਾਇਤ ਜਿਹੜੀ ਆ ਸਭ ਤੋਂ ਪਿੱਛੇ ਇਸੇ ਵਜ੍ਹਾ ਨੂੰ ਜਿਸ ਜ਼ਮੀਨ ਦੇ ਵਿੱਚ ਗਡੋਏ ਹੈ ਨਹੀਂ ਉਹ ਜ਼ਮੀਨ ਬੇਕਾਰ ਆ ਜਿਹੜੀ ਜ਼ਮੀਨ ਨਰਮ ਨਹੀਂ ਉਹ ਬੇਕਾਰ ਆ ਉਹਨੂੰ ਨਰਮ ਦੋਸਤੋ ਇਹ ਅੱਲਾ ਦੇ ਜਿਹੜੇ ਅੱਲਾ ਦੇ ਬਣਾਏ ਨਿਜ਼ਾਮ ਆ ਉਹਨਾਂ ਨੂੰ ਦੇਖੋ ਉਹਨੂੰ ਸਮਝੋ ਜਦੋਂ ਉਹਨੂੰ ਸਮਝੋਗੇ ਤਾਂ ਤੁਹਾਨੂੰ ਜ਼ਮੀਨ ਦੀ ਵੀ ਆਪਣੀ ਸਮਝ ਆ ਜਾਏਗੀ ਦੋਸਤੋ ਅੱਛੀ ਪੈਦਾਵਾਰ ਲੈਣੀ ਆ ਤਾਂ ਜ਼ਮੀਨ ਦੇ ਵਿੱਚ ਗਡੋਏ ਕੇਚੂਏ ਪੈਦਾ ਕਰੋ ਗਡੋਏ ਪੈਦਾ ਕਰਨ ਵਾਸਤੇ ਤੁਹਾਨੂੰ ਵੈਸਟ ਡੀਕੰਪੋਜ਼ਰ ਬਹੁਤ ਆਸਾਨ ਤਰੀਕਾ ਵਾ ਜਿੰਨਾ ਵੀ ਘਾਹ ਪੂਠ ਜੋ ਵੀ ਤੁਹਾਡੀ ਫਸਲ ਆ ਜੋ ਵੀ ਵੱਢਦੇ ਹੋ ਉਹਦਾ ਜੋ ਜਿੰਨਾ ਵੀ ਬਕਾਇਆ ਜਾਰ ਹੁੰਦਾ ਵਾ ਜੋ ਵੀ ਉਹਦਾ ਕਣਬ ਹੁੰਦੀ ਆ ਜਾਂ ਉਹਦੀ ਪਰਾਲੀ ਹੁੰਦੀ ਆ ਅਤੇ ਉਹ ਸਾਰੀ ਵਿੱਚੇ ਜ਼ਮੀਨ 'ਚ ਵਾਹੋ ਇਹਦੇ ਨਾਲ ਗਡੋਇਆਂ ਨੂੰ ਬੜਾ ਫਾਇਦਾ ਮਿਲਦਾ ਜ਼ਮੀਨ ਨੂੰ ਬੜਾ ਫਾਇਦਾ ਮਿਲਦਾ ਜ਼ਮੀਨ ਨਰਮ ਹੁੰਦੀ ਆ ਦੋਸਤੋ ਇਹੀ ਚੀਜ਼ਾਂ ਜਿਹੜੀਆਂ ਸਿਰਫ ਜ਼ਮੀਨਦਾਰ ਨੂੰ ਸੋਚਣੀਆਂ ਚਾਹੀਦੀਆਂ ਜ਼ਮੀਨ ਦੇ ਵਿੱਚ ਖਾਦਾਂ ਨਾਲ ਜ਼ਮੀਨ ਨਹੀਂ ਬਣਦੀ ਜ਼ਮੀਨ ਦੇ ਵਿੱਚ ਕੁਛ ਹੋਏਗਾ ਤਾਂ ਜ਼ਮੀਨ ਬਣੇਗੀ ਜਦੋਂ ਜ਼ਮੀਨ ਦੇ ਵਿੱਚ ਕੁਛ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਬਣਨਾ ਦੋਸਤੋ ਬਿਹਤਰੀਨ ਤਰੀਕਾ ਇਹ ਆ ਕਿ ਇਹਦੇ ਵਿੱਚ ਗਡੋਏ ਕੇਚੂਏ ਪੈਦਾ ਕਰੋ ਗਡੋਏ ਕੇਚੂਏ ਪੈਦਾ ਕਰਨ ਵਾਸਤੇ ਤੁਹਾਨੂੰ ਉਹ ਵੈਸਟ ਦੀ ਕੰਪੋਜ਼ਰ ਇਸਤੇਮਾਲ ਕਰਨਾ ਬਾਕੀ ਸਾਰੇ ਕੰਮ ਜਿਹੜੇ ਜਿੰਨੇ ਵੀ ਹੈਗੇ ਆ ਗਡੋਏ ਦੇ ਬਹੁਤ ਤਰੀਕਿਆਂ ਨਾਲ ਤੁਸੀਂ ਕੰਮ ਕਰ ਸਕਦੇ ਹੋ ਇਹ ਆਸਾਨ ਤਰੀਕਾ ਜਿਹੜੇ ਦੂਸਰੇ ਗੈਰ ਮੁਸਲਿਮ ਲੋਕ ਆ ਉਹ ਇਹਨਾਂ ਦੇ ਉਹਨਾਂ ਨੇ ਇਸ ਚੀਜ਼ ਦਾ ਅਮਾਨ ਆ ਉਹਨਾਂ ਨੇ ਕਈ ਦੇਖੋ ਇੱਕ ਤਰੀਕਾ ਦਰਿਆਫਤ ਕਰ ਲਿਆ ਜਿਹਦੇ ਨਾਲ ਵੈਸਟ ਦੀ ਕੰਪੋਜ਼ਰ ਪਾਇਆ ਵੈਸਟ ਦੀ ਕੰਪੋਜ਼ਰ ਨਾਲ ਉਹ ਗਡੋਏ ਕੇਚੂਏ ਪੈਦਾ ਹੋਣ ਲੱਗ ਪਏ ਅਤੇ ਜਦਕਿ ਇਹ ਮੁਸਲਮਾਨਾਂ ਨੂੰ ਇਹ ਕੁਦਰਤੀ ਚੀਜ਼ ਨੂੰ ਸਮਝਣਾ ਚਾਹੀਦਾ ਕਿ ਅੱਲਾ ਤਾਲਾ ਨੇ ਕਿਉਂ ਬਣਾਏ ਆ ਗਡੋਏ ਸਾਡੀ ਜ਼ਮੀਨਾਂ ਦਾ ਪਾਣੀ ਥੱਲੇ ਡੂੰਘਾ ਡੂੰਘਾ ਹੋਈ ਜਾਂਦਾ ਅਸੀਂ ਹੁਣ ਮਤਲਬ ਖੂਹ ਛੱਡ ਕੇ ਟਰਪੈਨਾਂ ਲਾਉਣੀਆਂ ਸ਼ੁਰੂ ਕਰਤੀਆਂ ਕਿਉਂ ਲਾਈਆਂ ਟਰਪੈਨਾਂ ਪਾਣੀ ਦਾ ਦੂਰ ਹੋ ਗਿਆ ਪਾਣੀ ਦੂਰ ਕਿਉਂ ਹੋਇਆ ਜ਼ਮੀਨ ਪਾਣੀ ਪੀਂਦੀ ਨਹੀਂ ਜਿੰਨਾ ਵੀ ਬਾਰਿਸ਼ਾਂ ਦਾ ਪਾਣੀ ਆ ਉਹ ਜ਼ਮੀਨ ਨੂੰ ਜਜ਼ਬ ਕਰਨਾ ਚਾਹੀਦਾ ਇਹਦੇ ਨਾਲ ਪਾਣੀ ਜਿਹੜਾ ਵਾ ਉਹ ਜਜ਼ਬ ਕੀਤੇ ਉਹ ਜ਼ਮੀਨ ਜਿਹੜੀ ਆ ਉਹ ਨਰਮ ਵੀ ਹੁੰਦੀ ਆ ਜ਼ਮੀਨ ਨਵੀਂ ਵੀ ਰੱਖਦੀ ਆ ਸਾਡੇ ਕਈ ਇਲਾਕੇ ਬਲੋਚਿਸਤਾਨ ਦੇ ਇਲਾਕੇ ਆ ਜਿਹੜੇ ਆਬਾਦ ਸੀ ਕਿਸੇ ਜ਼ਮਾਨੇ 'ਚ ਹੁਣ ਉਹ ਪਾਣੀ ਉਸ ਪਾਣੀ ਦੇ ਨਾਮ ਹੋਣ ਦੀ ਵਜ੍ਹਾ ਨਾਲ ਉਹ ਗੈਰ ਆਬਾਦ ਹੋ ਗਿਆ ਕਿਉਂ ਗੈਰ ਆਬਾਦ ਹੋਏ ਆ ਜ਼ਮੀਨ ਦੇ ਵਿੱਚ ਕਿਉਂ ਗਡੋਏ ਖਤਮ ਹੋ ਗਏ ਜਦੋਂ ਕਿ ਗਡੋਏ ਕਚੋਏ ਕੇਚੂਏ ਖਤਮ ਹੋ ਜਾਣਗੇ ਫਿਰ ਉਹ ਜ਼ਮੀਨ ਗੈਰ ਆਬਾਦ ਹੋ ਜਾਏਗੀ ਇਸ ਤਰ੍ਹਾਂ ਸਾਡੇ ਤੁਸੀਂ ਇੱਥੋਂ ਚਲੋ ਸਿੱਬੀ ਤੋਂ ਸ਼ੁਰੂ ਹੋ ਜਾਓ ਸੱਖਰ ਤੱਕ ਚਲ ਜਾਓ ਜਿਹੜਾ ਇਲਾਕਾ ਮੈਂ ਦੇਖਿਆ ਉਹਦਾ ਮੈਂ ਦੇਖਦਾ ਨਾਲ ਨਾਲ ਤੁਸੀਂ ਚਲ ਜਾਓ ਜ਼ਮੀਨ 'ਚ ਪਾਣੀ ਖੜਾ ਸੁੱਕਦਾ ਹੀ ਨਹੀਂ ਸਾਰੀ ਜ਼ਮੀਨ ਹੀ ਸਾਰੀ ਖਰਾਬ ਹੋਈ ਖਜੂਰਾਂ ਦੇ ਬਾਗ ਲੱਗੇ ਆ ਵਿੱਚ ਉਹ ਜ਼ਮੀਨ ਕੌਲੀ ਸਾ ਸਖਤ ਜ਼ਮੀਨ ਉਹ ਜਰਮ ਜ਼ਮੀਨ ਨਰਮ ਕਿਸ ਤਰ੍ਹਾਂ ਹੋਏਗੀ ਉਹ ਇਸ ਤਰ੍ਹਾਂ ਵੈਸਟ ਡੀਕੰਪੋਜ਼ਰ ਹਰ ਪਾਣੀ ਦੇ ਨਾਲ ਪਾਓ ਮੁਖਤਾ ਵਾ ਕੋਈ ਐਡਾ ਮੁੱਲ ਦੀ ਚੀਜ਼ ਨਹੀਂਗੀ ਕੋਈ ਇੰਨਾ ਪੈਸੇ 'ਤੇ ਖਰਚ ਨਹੀਂ ਗਾ ਇਹਨੂੰ ਵਿੱਚ ਪਾਓ ਕਿ ਤਾਂ ਤੁਸੀਂ
अच्छी फसल लवो, अच्छी पैदावार लवो। दोस्तो मैं इसे सिलसिले की वीडियो बनाना, इसे भी रहनुमाई करदा किसानों की। दोस्तो ये वीडियो नू सब्सक्राइब करया करो, सब्सक्राइब करोगे ये दूसरे तक भी गल्लां पहुँचनियाँ, वीडियो दूर दूर जाएगी। खुदा हाफिज, अल्लाह ताला खुश रखे, जींदे पासदे रहो, अल्लाह ताला तुहाडे कारोबार च बरकत पावे, अल्लाह ताला तुहाडी फसलां नू अच्छा बनावे। शुक्रिया। पाकिस्तान जिंदाबाद।